हाँ जी हाँ जी फेमस बड़ा शरीफ घोड़ा है बहुत वधिया जी ज्यों आप लिया यह चार आज चौथा साल चालू हो गया लाए नूं करम वाले नूं जिहड़ी तुसीं दर्द की गल करते असीं सरिंज नहीं चक के वेखी है घोड़े से फार्म की रजिस्ट्री तो यह है जी असल तो साढ़े दादा जी नूं बहुत शौक सीगा पिता जी नूं शौक सीगा उस तो बाद जो यह 87 च अपना तारबंदी हो गई है उदो पहला घोड़ियां दे रेट रूट बहुते खास नहीं हुंदे सीगे तो साडा जिहड़ा शौक आ उह तां पुराना ही है बहुत ज़्यादा जी दादे जी तो लैके बापू जी तो लैके उस तो पहला की सी सवारी नूं वरते जांदे सी अपने घोड़े उस तो फिर दूजे अपने खेती वांगू ये दूजे नाल सहायक धंधे दे आ गए जी फिर अपने इंडिया पुलिस नूं अपनी सप्लाई सीगी आर्मी नूं सप्लाई सीगी अपनी जी हाँ जी थारो घोड़ियां दी तो थारो फिर जगह ज़्यादा लेंदे हुंदे आ जी फिर घोड़ा भी 400-500 फिर 5-7 एकड़ तां लैंदा ही आ जी ये पिंड बैवल कलां जी जिले फरीदकोट च आ जी ये वह जो सुरत संभी है जी उदों दे घोड़ियां च ही आ जी असल जिहड़ा पिता पुरखी शौक है ये घोड़ियां दा ये कोई आए नहीं गा भी आपां 2-4 सालां च ना ये बने तो ना ये कामयाब हो सके ये पुराना ही चलिया हुंदा है जी असल जी पहला साडा देसियां दा बहुत ज़्यादा सीगा 70 तो लैके बहुत विक्री सी गुजरात चो आने गड्डियां दीआं गड्डियां सेल होई जाने उस तो 2000 च असीं जुड़ गए जी जिन्ना थारो दा कारोबार सीगा साडा पंजाब पुलिस नूं देना आर्मी नूं देना उधर सीगा उस तो बाद जिवें मोदी साहब आए आ इन्हां ने हुण सारे कारोबार बंद करते जिहड़े कोई आर्मी अपने फंड आउंदे सीगे पंजाब पुलिस दे होर उह बंद करते ये असल सही मायने तां सानूं ये मोदी साहब ही लैके आए इस पासे जिहड़ा सानूं मारवाड़ी च लैके आए आ क्योंकि वह साडा काम बंद हो गया फिर असीं सोचिया भी हुण जगह बणी आ 40 बंदे आ लोकर आ लेबर आ सारी इन्हां दा भी फिर आप नूं सोचना पैंदा जी साडे नाल 50 परिवार जुड़े हुए आ जी वो जुड़े भी इस तरह क्यों इन्हां मुंडियां दे पहला दादे बाबे काम इत्थे फार्म जी करदे सीगे जिहड़ा घोड़ी वाला ये मुंडे आ ये कोई होर कारोबार नहीं कर सकते गे घोड़िया आप जाना बसा ट्रेना ते जाना ते घोड़िया च देख के लैके आने उन्हूं सदागरी आंदे सीगे हुण की आ हुण यूट्यूब ते आ जी हुण तां बैठे पाई जांदे आ अगले दे घरे घोड़ी हुंदी है वेची कोई बंदा जांदा है अगले मार्क ने सिलेक्ट कर ली इधर आख देना भी ठीक है भेज देनी है पैसे फड़ लेने आ जी तो वो इस तरह करके भी हुण थोड़ा जिहा जिहड़ा हुण दा टाइम है ये थोड़ा जिहा ऐश आराम दा ज़्यादा हो गया अगे मेहनत बालियां कीतियां जी बहुत ज़्यादा फिर वो जिमींदारे दे नाल सीगा इह कारोबार अंकल पुराने टाइम ते कहिंदे सी कि 1 लाख दा घोड़ा आ गया 7 पिंडां च रौला पै जांदा कि बंदे ने 1 लाख दा घोड़ा लिआंदा अज दी रेट च नॉर्मल गल हो गई नॉर्मल हो गई जी हुण तां पैसे दी रही नहीं कदर जी हुण तां जिवें अगे ला लो भी 100 हुंदा सीगा हुण लख हो गया हुण लख वाले थां करोड़ हो गया जी हुण तां अगला जिवें हुण सानूं फोन आउंदे आ जी बाहरों बहुत ज़्यादा फोन आउंदे आ उहनां दे जानवर होना चाहिए वधिया वरायटी होनी चाहिए है जानवर की क्वालिटी होनी चाहिए है पैसों की कोई गल नहीं जो खरीदार ये गल ही आखदा भी पैसे की कोई गल ही नहीं जिन्ने कहोगे उन्ने ही लवेंगे हुण पैसे ही तो फिर कोई रह नहीं गई गी हुण तो करोड़ों वाला काम हो गया जी पहले जमाने च धोखा धड़ी तो उदो भी होंदी होनी है उदो छोटे लैवल दी उदो छोटे लैवल ते सीगा जी इन्ना नहीं सीगा जी बहुत घट सीगा अज्ज दी रेट च की कहना चाहुंदे हो जिहड़ी नवीं पीढ़ी आ रही है नवीं पीढ़ी वास्ते बहुत वधिया धंधा है जी बहुत सहायक धंधा है जी सब तो वड्डा तो यही है जी जिमीदारे नाल ही अटैच है क्योंकि जिन्ना क आपां नूं जिमीदारे जा उन्ना क है ये घर दा घरे है शाम नूं आऊगा बंदा घरे आऊगा घोड़े की खुरली हत्थ मारूगा देखूगा घोड़ा हिणकूगा उहदे नाल जानवर नाल प्यार होऊगा आपां नूं अंकल जी एक तुहानूं मैं गल पुछना चाहुंदा बड़े सीनियर हो तुसीं जी नुकरा घोड़ा ते मारवाड़ी घोड़ा नुकरा घोड़ा पंजाब दा कहा जांदा हाँ जी मारवाड़ी राजस्थान दा कहा जांदा हाँ जी हाँ ब्रीडिंग करनी होए नवें बंदे ने हाँ जी ते दोनों चों कहिड़ी ब्रीड लैके चले हो या होर कोई तीजी ब्रीड दा वैसे जी जिहड़ा ब्रीडिंग दा इह थोड़ा जिहा आपणे ते कुछ बंदे तां इस तरह भी जिहड़े लै लो भी नुकरिआं नाल ही जुड़े हुए है असीं नुकरिआं नाल नहीं जुड़े असीं मारवाड़ियां जी जुड़े है हालांकि ऐसी गल नहीं ब्रीडां दोनों ठीक है जिहदे वास्ते फिट है उहदे वास्ते दोनों ही चंगी है पर जिहड़ा मारवाड़ी च मारवाड़ी च इह नहीं पता गा भी हुण अपने कोल अज घोड़ी सूई है बच्चा 10 लाख का विक जाना 20 लाख का भी विक जाना है नुकरे की आम जिहड़ी रेंज है 4-5 लाख ते जाके खत्म हो जाती है तो वैसे प्रॉफिट हैगा इहदे हैगा जी बहुत वधिया जी बहुत सोहना है जी कोई इहो जी गल नहीं कोई नुकसान वाली थोड़ा इहदे च ना दिल रख के चलना पैंदा है जी ਇਹ ਨਹੀਂ ਗਾ ਵੀ ਅੱਜ ਆਪਾਂ ਘੋੜੀ ਲੈ ਲਈ ਅਗਲੇ ਦਿਨ ਬੱਚਾ ਵੇਚ ਲਿਆ ਛੇਤੀ ਮਾਲਦਾਰ ਬਣ ਗਏ 2-4 ਸਾਲ ਲੱਗਦੇ ਆ ਜ਼ਰੂਰ ਫਿਰ ਉਹ ਪਰਮਾਤਮਾ ਵੀ ਆਪਣੀ ਮਿਹਨਤ ਦਾ ਮੁੱਲ ਬੜਾ ਦਿੰਦਾ ਬਹੁਤ ਹੀ ਦਿੰਦਾ ਹੈ ਜੀ ਕੋਈ ਉਹ 'ਚ ਕਸਰ ਨਹੀਂ ਛੱਡਦਾ ਵੈਸੇ ਅੰਕਲ ਜੀ ਤੁਸੀਂ ਜਿੰਨੇ ਪੁਰਾਣੇ ਹੋ ਤੁਹਾਡੀਆਂ ਕੁਛ 2-4 ਨਸੀਹਤਾਂ ਜਿਹੜੇ ਤੁਸੀਂ ਨਵੇਂ ਬੰਦਿਆਂ ਨੂੰ ਦੇਣਾ ਚਾਹੁੰਦੇ ਹੋ ਜਿਹੜੀ ਆਪਣੇ ਦਿਲੋਂ ਦਈਓ ਕਿ ਇਹ ਬੰਦਾ ਇਹ ਕੰਮ 'ਚ ਆਉਣਾ ਚਾਹੇ ਅਤੇ ਇਹ ਕੰਮ ਦਾ ਪਾਲਣ ਕਰੇ ਅਸੀਂ ਤਾਂ ਇਹ ਆਉਂਦੇ ਹਾਂ ਜੀ ਇਸ ਕੰਮ ਦਾ ਬਹੁਤ ਹੀ ਜ਼ਿਆਦਾ ਚੰਗਾ ਕੰਮ ਹੈ ਇਹ ਕੋਈ ਟਾਈਮ ਹੁੰਦਾ ਸੀਗਾ ਸਾਡੇ ਦਿਮਾਗ 'ਚ ਘੁੱਟ ਘੁੱਟ ਕੇ ਭਰਿਆ ਵਾ ਸੀਗਾ ਵੀ ਘੋੜਾ ਤਾਂ ਇੱਕ ਇਹੋ ਜਿਹੀ ਚੀਜ਼ ਹੈ ਤਾਂ ਖਤਮ ਹੋ ਜਾਂਦਾ ਹੈ
ਇਹ ਤਾਂ ਤੂੜੀ ਖਾ ਲਈ ਤੇ ਮਰ ਜੂਗਾ, ਇਹ ਹੋ ਜੂ, ਜੋ ਹੋ ਜੂ, ਬਿਲਕੁਲ ਨਹੀਂ ਗਾ ਉਹ, ਨਾ ਕੋਈ ਦਰਦ ਵਾਲੀ। ਹੁਣ ਸਾਡੇ 100 ਘੋੜਾ ਖੜਾ ਹੈ, ਕਿਸੇ ਬੰਦੇ ਤੁਸੀਂ ਵੇਖ ਲਓਗੇ ਸਰਿੰਜ ਕਿਤੇ ਪਈ ਦੇਖੋਗੇ, ਬਿਲਕੁਲ ਨਹੀਂ ਗਾ, ਕੋਈ ਇਹੋ ਜਿਹੀ ਗੱਲ ਨਹੀਂ। ਬੇਫਿਕਰ ਹੋ ਕੇ ਬੇਝਿਜਕ ਹੋ ਕੇ ਕਰਨਾ ਚਾਹੀਦਾ। ਅੱਜ ਦੀ ਡੇਟ 'ਚ ਬਹੁਤ ਵਧੀਆ ਦਾਣਾ ਫੱਕਾ ਆਪਣੇ ਘਰ ਦਾ ਹੁੰਦਾ, ਖੇਤੀ ਦੇ ਕੰਮ ਨਾਲ ਹੀ ਇਹ ਜਵੈਂਡ ਆ ਸਾਰਾ, ਅਤੇ ਮਤਲਬ ਹੋਰ ਹੁਣ ਕੋਈ ਕਾਰੋਬਾਰ ਨਹੀਂ ਰਹਿ ਗਿਆ ਕਿ ਬਹੁਤ ਵਧੀਆ ਕੰਮ ਹੈ ਜਿਹੜਾ ਹੁਣ ਕੰਮ ਟਾਈਮ ਆ ਹੁਣ ਕਰਨ ਦਾ, ਕੋਈ ਹਰ ਕੰਮ ਦਾ ਟਾਈਮ ਹੁੰਦਾ ਕਰਨ ਦਾ, ਬਹੁਤ ਵਧੀਆ। ਮਾਰਵਾੜੀ ਦਾ ਕਰ ਲਓ, ਨੁਗਰੇ ਦਾ ਕਰ ਲਓ, ਅੱਜ ਕੱਲ੍ਹ ਦੇ ਟਾਈਮ 'ਚ ਬਹੁਤ ਵਧੀਆ। ਆਹ ਹੁਣ ਗੁਜਰਾਤ ਤੋਂ ਬੰਦੇ ਆਏ ਆ, ਘੋੜੀਆਂ ਕਵਰਿੰਗ ਕਰਾਉਣ ਵਾਸਤੇ ਆਏ ਹੋਏ ਆ। ਅੱਛਾ, ਇਹ ਗੁਜਰਾਤ? ਹਾਂਜੀ, ਇਹ ਗੁਜਰਾਤ ਤੋਂ ਆ, ਹੋਵੇ ਗੱਡੀਆਂ ਖੜੀਆਂ ਇਹਨਾਂ ਦੀਆਂ, ਇਹ ਕਾਲੇ ਕੁਆਂਟੇ ਕੋਲੇ ਲੈ ਕੇ ਆਏ ਆ, ਘੋੜੀਆਂ ਕਵਰਿੰਗ ਕਰਾਉਣ ਵਾਸਤੇ ਆਏ ਆ। ਅੰਕਲ ਜੀ, ਤੁਹਾਡੇ ਪੂਰੇ ਇੰਡੀਆ ਦੇ ਵਿੱਚੋਂ ਤੁਹਾਡੀ ਬਰੀਡਿੰਗ ਬੋਲਦੀ ਹੈ, ਹਰ ਘਰ 'ਚ ਤੁਹਾਡੀ ਇੱਕ ਬਰੀਡਿੰਗ ਲਾਈਨ? ਕਿਰਪਾ ਗੁਰੂ ਦੀ, ਐਸੀ ਗੱਲ ਨਹੀਂ ਗਾ ਜੀ। ਅੰਕਲ ਜੀ, ਥੋੜ੍ਹਾ ਜਿਹਾ ਦੱਸੋਗੇ ਕਿਸ ਤਰ੍ਹਾਂ ਦੀ ਇਹ ਫਾਰਮ ਬਣਾਉਂਦੇ ਹੋ, ਕਿਉਂਕਿ ਤੁਸੀਂ ਵੀ ਪੁਰਾਣਾ ਟਾਈਮ ਦੇਖਿਆ ਤਾਂ ਨਵਾਂ ਵੀ ਦੇਖ ਰਹੇ ਹੋ? ਇਹ ਕਾਲਾ ਕਾਂਟਾ ਜੀ ਆਪਣਾ। ਅੱਛਾ ਜੀ, ਇਹ ਕਾਲਾ ਕਾਂਟਾ? ਹਾਂਜੀ ਹਾਂਜੀ, ਫੇਮਸ ਬੜਾ ਸ਼ਰੀਫ ਘੋੜਾ ਹੈ, ਬਹੁਤ ਵਧੀਆ ਜੀ। ਜਿਉਂ ਆਪਾਂ ਲਿਆ ਇਹ ਚਾਰ ਆਹ ਚੌਥਾ ਸਾਲ ਚਾਲੂ ਹੋ ਗਿਆ ਇਹਨੂੰ ਲਏ ਨੂੰ, ਕਰਮਾਂ ਵਾਲੇ ਨੂੰ, ਜਿਹੜੀ ਤੁਸੀਂ ਦਰਦ ਦੀ ਗੱਲ ਕਰਦੇ ਸੀ, ਅਸੀਂ ਸਰਿੰਜ ਨਹੀਂ ਚੱਕ ਕੇ ਵੇਖੀ ਹੈ ਘੋੜੇ 'ਤੇ ਜੀ। ਅੱਛਾ ਜੀ, ਮਤਲਬ ਇੰਨੀ ਵਧੀਆ ਤੁਸੀਂ ਰੱਖੀ? ਹਾਂਜੀ ਹਾਂਜੀ ਹਾਂਜੀ, ਕੋਈ ਐਸੀ ਗੱਲ ਨਹੀਂ ਗਾ ਜੀ, ਬਹੁਤ ਫਸਟ ਕਲਾਸ ਹੈ। ਮਤਲਬ ਬੈਬਲ ਫਾਰਮ ਨੂੰ ਤਾਂ ਚਲੋ ਪਹਿਲੇ ਵੀ ਨਾ ਹੀ? ਨਹੀਂ, ਹਾਂਜੀ ਹਾਂਜੀ ਹਾਂਜੀ, ਵੈਸੇ ਇੰਨੇ ਕੁਛ ਉੱਚਾਈ ਤੋਂ ਇਹ ਜਾਨਵਰਾਂ ਨਾਲ ਕੁਛ, ਜਾਨਵਰਾਂ ਦੀ ਬਦੌਲਤੀ ਹੈ ਜੀ। ਮਤਲਬ ਆਦਮੀ ਤਾਂ ਬਥੇਰੇ ਕੰਮ ਕਰੀ ਜਾਂਦੇ ਆ, ਬਥੇਰੇ ਖਪੀ ਜਾਂਦੇ ਆ, ਪਰ ਇਹਨਾਂ ਜਾਨਵਰਾਂ ਦੀ ਬਦੌਲਤ ਆ, ਜਿਹੜਾ ਕੋਈ ਨਾਂ ਜਿੰਨਾ ਕੁ ਹੈਗਾ, 2-4 ਆਨੇ, ਇਹ ਜਾਨਵਰਾਂ ਦੀ ਬਦੌਲਤ ਹੈ ਜੀ। ਅੰਕਲ ਜੀ, ਇਹ ਤੁਸੀਂ ਜਿਹੜੀ ਛੱਤ ਪਾਈ ਹੈ, ਹਾਂਜੀ, ਤੇ ਇਹਦੇ 'ਚ ਵੈਸੇ ਕਿੰਨੇ ਬਾਏ ਕਿੰਨੇ ਦਾ ਹੋਣਾ ਚਾਹੀਦਾ ਹੈ? ਇਹ ਜੀ ਜਿਹੜੀ ਛੱਤ ਹੈ ਜੀ, ਇਹ ਆਪਣਾ ਵੈਸੇ ਜਿਵੇਂ ਘੋੜੀਆਂ ਵਾ ਆਪਣੀਆਂ ਜਰਨਲ ਰੱਖੀਆਂ, ਉਹ ਤਾਂ ਸਾਡੇ 12x12 ਦੇ ਕਮਰੇ ਆ ਸਾਰੇ ਹੀ ਰੱਖੇ ਹੋਏ ਇਹ, ਅਤੇ 12 ਦੀ ਛੱਤ ਹੈ ਉੱਤੇ। ਵੈਸੇ ਇਹਦੇ ਹੋਣਾ ਚਾਹੀਦਾ ਵੀ ਚਾਦਰ ਵਗੈਰਾ ਨਹੀਂ ਘੋੜੇ ਦੇ ਉੱਤੇ ਪਾਉਣੀ ਚਾਹੀਦੀ, ਕਿ ਬਿਲਕੁਲ ਕੋਈ ਚਾਦਰ ਨਾਲ ਸੇਕ ਮਾਰਦਾ ਰਹਿੰਦਾ ਉੱਤੇ। ਕੋਸ਼ਿਸ਼ ਇਹ ਕਰੋ ਵੀ ਟਾਇਲ ਬੱਤਾ ਹੋਣਾ ਚਾਹੀਦਾ ਆਪਣਾ ਜ਼ਰੂਰੀ, ਘੋੜੇ ਦੀ ਜਿਹੜੀ ਉੱਪਰਲੀ ਛੱਤ ਪਾਉਂਦੇ ਹਾਂ ਜੀ ਆਪਾਂ। ਠੀਕ ਹੈ, ਹੋਰ ਘੋੜੇ ਵਾਸਤੇ ਜਿੰਨਾ ਕਮਰਾ ਹੋ ਜੇ, ਕੁਛ ਅੱਗੇ ਜਗ੍ਹਾ ਬਣ ਜੇ, ਉਨਾ ਹੀ ਆਪਾਂ ਨੂੰ ਸੌਖਾ, ਆਰਾਮ ਹੈ, ਸਾਂਭ ਸੰਭਾਈਏ ਵਾਸਤੇ ਕੋਈ ਸਮੱਸਿਆ ਨਹੀਂ ਆਉਂਦੀਗੀ ਜੀ। ਵੈਸੇ ਅੰਕਲ, ਘੋੜਿਆਂ 'ਚ ਕੋਈ ਬਿਮਾਰੀ ਜਿਹੜੀ ਆਪਾਂ ਨੂੰ ਬਚਾਅ ਰੱਖਣਾ ਚਾਹੀਦਾ ਨਵੇਂ ਫਾਰਮਾਂ 'ਚ? ਵੈਸੇ ਕੋਈ ਐਡੀ ਗੱਲ ਨਹੀਂ ਗਾ ਜੀ, ਘੋੜੇ ਹੀ ਤਾਂ ਫਾਰਮ ਹੈ। ਥੋੜ੍ਹਾ ਜਿਹਾ ਜਿਹੜਾ ਮਾਲਕ ਹੈ, ਜਿਹਨੇ ਆਪਣੇ ਮੁੰਡੇ ਆ ਸਾਂਭਣ ਵਾਲੇ ਆ, ਥੋੜ੍ਹਾ ਧਿਆਨ ਦਾ ਕੰਮ ਆ। ਕੋਈ ਖੁਰਾਕ ਨਹੀਂ ਇਹਦੀ ਜ਼ਿਆਦਾ, ਕੋਈ ਘੋੜੇ ਦਾ ਖਰਚਾ ਨਹੀਂ ਜ਼ਿਆਦਾ, ਇਹ ਦਿਲ ਦਾ ਐਵੇਂ ਵਹਿਮ ਹੈ, ਬਿਲਕੁਲ ਨਹੀਂ ਗਾ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਥੋੜ੍ਹਾ ਧਿਆਨ ਦਾ ਕੰਮ ਆ, ਜਿਵੇਂ ਫੁਰਲੀ 'ਚ ਬੰਕਸ਼ ਨਾ ਹੋਵੇ, ਪੱਠਾ ਨਾ ਪੁਰਾਣਾ ਪਿਆ ਹੋਵੇ, ਪਾਣੀ ਪਾਉਣਾ, ਸਾਫ਼ ਸੁਥਰਾ ਪਾਉਣਾ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਨੁਕਸਾਨ ਵਾਲੀ ਗੱਲ ਨਹੀਂ। ਅੰਕਲ ਜੀ, ਆਪਣੇ ਬੇਟੇ ਕਿੰਨੇ ਆ ਤੁਹਾਡੇ ਇੱਥੇ? ਸਾਡੇ ਬੇਟਾ ਇੱਕ ਹੈ ਜੀ। ਅੱਛਾ ਜੀ, ਇੱਕ ਬੇਟਾ ਇੱਕ ਬੇਟੀ ਹੈ ਜੀ। ਅਤੇ ਉਹ ਵੀ ਮਤਲਬ ਆਪਣੇ ਬੇਟਾ ਵੀ? ਬੇਟਾ ਜੀ ਇਹਨਾਂ 'ਚ ਪਿਆ ਸੀਗੇ, ਪਰ ਉਹ ਹੁਣ ਇਸ ਟਾਈਮ ਕੈਨੇਡਾ ਹੈ, ਕੈਨੇਡਾ ਨੂੰ ਬੱਚੇ ਬੇਟੇ, ਵੱਡੇ ਬਾਈ ਡਾਕਟਰ ਸਾਹਿਬ ਦੇ ਵੀ ਬੇਟੇ, ਆਪਣਾ ਪਰਮਿੰਦਰ ਤੋਂ ਵੱਡਾ ਗੁਰਸੇਵਕ ਬੇਟਾ ਜੀ, ਉਹ ਵੀ ਸਾਰੇ ਬਾਹਰ ਆ, ਕੈਨੇਡਾ ਆਉਂਦੇ ਆ ਜੀ, ਸਾਡੇ ਨਾਲ ਮਦਦ ਕਰਦੇ ਆ ਜੀ, ਜਿਵੇਂ ਇੱਥੇ ਹੁਣ ਕਰਨਾ ਹੈ, ਅੱਗੇ ਹੁਣ ਕਰਨ ਦਾ ਕੰਮ ਸਾਰਾ ਸਾਂਭਿਆ ਵਾ ਜੀ ਘੋੜਿਆਂ ਦਾ, ਕੋਈ ਸਾਨੂੰ ਮੁਸ਼ਕਲ ਨਹੀਂ ਗਾ, ਕਰਨ ਦਾ ਤਿਆਰ ਹੋ ਕੇ ਬਾਹਰ ਜਾ ਰਿਹਾ ਸੀਗਾ। ਅੱਛਾ ਜੀ, ਕੋਈ ਆਈਏ ਚਾਹੇ ਨਾ ਆਈਏ, ਦੂਜੀ ਗੱਲ ਸਾਡੇ ਮੁੰਡੇ ਜਿੰਨੇ ਸਾਂਭਣ ਵਾਲੇ ਆ, ਆਮ ਡਾਕਟਰਾਂ ਵਰਗੇ ਝੋਲਾ ਚੱਕਾ ਵਰਗੇ, ਤਾਂ ਇਹ ਉਹਨਾਂ ਨਾਲ ਤਾਂ ਇਹੀ ਵਾਧੂ ਆ ਸਾਡੇ। ਅੰਕਲ ਜੀ, ਕਾਲੇ ਕਾਂਟੇ ਦੀ ਵੈਸੇ ਮੈਂ ਪੁੱਛਣਾ ਤਾਂ ਨਹੀਂ ਚਾਹੀਦਾ, ਕਾਲੇ ਕਾਂਟੇ ਦੀ ਕਿੰਨੀ ਮੀਟਿੰਗ ਫੀਸ ਹੈ ਇਸ ਲਈ? ਕਾਲੇ ਕਾਂਟੇ ਦੀ ਇਸ ਟਾਈਮ 75,000 ਆ ਜੀ। ਮਤਲਬ ਤੁਸੀਂ ਵਧਾਤੀ ਹੈ? ਹਾਂਜੀ, ਹੁਣ ਵਧਾਈ ਆ ਜੀ, ਉਹ ਵਧਾਈ ਵੀ ਇਸ ਕਰਕੇ ਆ ਜੀ, ਚਾਹੁੰਦੇ ਤਾਂ ਨਹੀਂ ਸੀਗੇ, ਪਰ ਥੋੜ੍ਹੀ ਜਿਹੀ ਘੋੜੀ ਜ਼ਿਆਦਾ ਆ ਰਹੀ ਸੀਗੀ, ਅਤੇ ਘੋੜੇ 'ਤੇ ਦਬਾਅ ਬਣਦਾ ਸੀਗਾ, ਘੋੜੀ ਘਟਾਉਂਦਿਆਂ ਮਾਰੇ ਥੋੜ੍ਹੀ ਜਿਹੀ ਰੇਟ ਕਾਲੇ ਕਾਂਟੇ ਦੇ ਵਧਾਏ, ਪਰ ਉਹ ਦਬਾਅ ਫਿਰ ਵੀ ਨਹੀਂ ਸਾਥੋਂ ਘੱਟ ਸਕਿਆ ਹੈਗਾ ਜੀ, ਦਬਾਅ ਉਨਾ ਹੀ ਹੈ। ਨਹੀਂ ਉਹ ਤਾਂ ਚਲੋ ਅੰਕਲ ਜੀ, ਜੇ ਤੁਸੀਂ ਹੀਰਾ ਰੱਖਿਆ ਉਹਦੀ ਪਛਾਣ ਤਾਂ ਸਾਰਿਆਂ ਨੂੰ। ਹਾਂਜੀ ਹਾਂਜੀ ਹਾਂਜੀ, ਹੀਰੇ ਨੂੰ ਤੁਸੀਂ ਮਤਲਬ ਰੇਟ ਵਧਾ ਕੇ ਕੰਟਰੋਲ ਕਰ ਸਕਿਆ? ਵੈਸੇ ਰੇਟ ਵਧਣ ਨਾਲ ਕੋਈ ਬਹੁਤਾ ਫਰਕ ਨਹੀਂ ਪਿਆ, 2-4% ਰੱਖੋ ਬਈ, ਜਿਹੜਾ ਰੇਟ ਵਰਕ ਨਾਲ ਵੀ ਕੋਈ ਛੋਟੀ ਘੋੜੀ ਤਾਂ ਹੋ ਹੀ ਜਾਂਦਾ ਵੀ ਅਗਲੇ ਨੂੰ ਬਈ ਮੇਰੀ 1,00,000 ਰੁਪਈਏ ਦੀ ਘੋੜੀ ਆ, ਮੈਂ 75,000 ਫੀਸ, ਉਹ ਫਿਰ ਦੂਜੇ ਘੋੜਿਆਂ ਕੋਲ ਕੁਛ ਫੀਸ ਆਪਾਂ ਘੱਟ ਰੱਖੀ ਵੀ ਆ ਕੁਛ ਘੋੜਿਆਂ ਦੀ, ਹੋਰ ਦੂਜੇ ਆ ਜਿਹੜੇ ਆਪਣੇ। ਠੀਕ ਆ, ਕਈ ਅੱਗੇ ਦੇਖਣੇ? ਹਾਂਜੀ, ਕਿਉਂਕਿ ਜੇ ਮੇਰੇ ਵਰਗਾ ਗਰੀਬ ਆਦਮੀ ਆਇਆ ਤਾਂ ਉਹ ਨਹੀਂ 75 ਦੇ ਸਕੇ, ਤਾਂ ਹੋਰ ਵੀ ਕੋਈ ਉਹ। ਇਹ ਅੰਕਲ ਜੀ, ਇਹ ਕਿਹੜਾ ਆਪਣਾ, ਇਹ ਦੂਜੇ ਨੰਬਰ 'ਤੇ? ਇਹ ਪ੍ਰਭਾਤ ਦਾ ਜੀ ਘੋੜਾ। ਅੱਛਾ ਜੀ, ਇਹ ਆਪਾਂ 4 ਸਾਲ, ਹਾਂਜੀ ਹਾਂਜੀ, 4 ਸਾਲ ਪਹਿਲਾਂ ਲਿਆ ਸੀ, ਕਾਲੇ ਕਾਂਟੇ ਦੇ ਤਕਰੀਬ ਨਾਲ ਹੀ ਲਿਆਏ ਸੀਗੇ, ਇਹ ਥੋੜ੍ਹੀ ਜਿਹੀ ਬਦਮਾਸ਼ੀ ਕਰਨ ਲੱਗ ਗਿਆ ਸੀਗਾ ਘੋੜਿਆਂ ਨੂੰ ਦੇਖ ਕੇ, ਜਦੋਂ ਛੱਡਣਾ ਕਰਨਾ ਉਦੋਂ ਫਿਰ ਥੋੜ੍ਹਾ ਜਿਹਾ ਕਰਨ ਲੱਗ ਗਿਆ ਸੀਗਾ ਜੀ। ਘੋੜਾ ਤਾਂ ਬਹੁਤ ਸੋਹਣਾ? ਹਾਂਜੀ, ਬਹੁਤ ਸੋਹਣਾ ਘੋੜਾ ਜੀ, ਹਾਲਾਂਕਿ ਇਹਦੇ ਬੱਚੇ ਬਹੁਤ ਆਏ ਆ, ਬਹੁਤ ਟੌਪ ਦੇ ਆਏ ਆ, ਸੋਹਣੇ ਆਏ ਆ ਬੱਚੇ ਇਹਦੇ ਮਾਰਕੀਟ 'ਚ, ਇਹਦੇ ਨਾਲ ਅੱਗੇ ਆ ਜੀ ਉਹ ਆਪਣਾ ਦੇਵ ਦਾ ਬੱਚਾ ਜੀ। ਅੱਛਾ ਜੀ, ਅਲਫਾਜ? ਹਾਂਜੀ, ਦੇਵ ਅੰਕਲ ਜੀ ਗੁਜਰਾਤ ਵਾਲੇ? ਹਾਂਜੀ ਹਾਂਜੀ ਹਾਂਜੀ, ਗੁਜਰਾਤ ਵਾਲੇ ਦੇਵ ਦਾ ਜੀ। ਇਹ ਘੋੜੇ ਅਸੀਂ ਸਾਰੇ ਬਾਹਰ ਕੱਢ ਕੇ ਦਿਖਾਵਾਂਗੇ, ਹਾਂਜੀ ਹਾਂਜੀ, ਬਾਹਰ ਕੱਢ ਕੇ ਦਿਖਾਵਾਂਗੇ ਸਾਰਿਆਂ ਨੂੰ। ਇੱਕ ਮੈਂ ਅੰਕਲ ਦੀ ਇੰਟਰੋਡਕਸ਼ਨ ਪਾਉਣਾ ਚਾਹੁੰਦਾ ਹਾਂ, ਕਿਉਂਕਿ ਹਿਸ
ਆਪਣਾ ਇੱਕ ਟਾਈਮ ਕਹਿੰਦੇ ਹੋ ਕਿ ਘੋੜਿਆਂ ਨਾਲ ਟਾਈਮ ਦੇਣਾ ਚਾਹੀਦਾ। ਬਿਲਕੁਲ ਬਿਲਕੁਲ, ਕੁਝ ਬੰਦੇ ਹੁੰਦੇ ਆ ਉਹ ਬਿਲਕੁਲ ਟਾਈਮ ਨਹੀਂ ਦਿੰਦੇ ਜਾਨਵਰਾਂ ਨੂੰ, ਉਹ ਆਪਣੇ ਬਿਲਕੁਲ ਨੌਕਰਾਂ ਤੇ ਡਿਪੈਂਡ ਕਰਦੇ ਆ। ਹਾਂਜੀ ਹਾਂਜੀ, ਤੇ ਉਹਦੇ ਲਈ ਵੀ ਕੁਝ ਕਹਿਣਾ ਚਾਹੁੰਦੇ ਹੋ ਕਿ ਆਪਣੇ ਜਾਨਵਰਾਂ ਨੂੰ ਆਪੇ ਨਾਲ ਦੇਖੋ? ਵੈਸੇ ਜੀ ਸਭ ਕਾਮਯਾਬੀ ਇਹੋ ਆ ਜੀ, ਜਿਵੇਂ ਅਸੀਂ ਇਹ ਨਹੀਂ ਕਹਿ ਸਕਦੇ ਕਿ ਵੀ ਅਸੀਂ, ਸਾਡੇ ਕੋਲ ਪਹਿਲਾਂ ਬਹੁਤ ਜ਼ਿਆਦਾ ਧਨ ਦੌਲਤ ਸੀਗਾ ਅਤੇ ਬਹੁਤ ਜ਼ਿਆਦਾ ਸਾਡਾ ਵੱਡਾ ਕੰਮ ਸੀਗਾ, ਅਸੀਂ ਦੋ ਚਾਰ ਘੋੜਿਆਂ ਤੋਂ ਸਟਾਰਟ ਕੀਤਾ। ਇਹ ਤੁਹਾਡੀ ਗੱਲ ਤਾਂ ਉੱਥੋਂ ਹੀ ਵਿੱਚ ਆ ਫਿਰਨਾ, ਰਾਤ ਨੂੰ ਚੌਂਕੀਦਾਰਾ ਵੀ ਹਾਲਾਂਕਿ ਆਪ ਕੀਤਾ ਅਸੀਂ, ਜਦੋਂ ਪਹਿਲਾਂ ਘੋੜਿਆਂ ਦਾ 70 ਤੋਂ ਲੈ ਕੇ ਸਟਾਰਟ ਕੀਤਾ, ਦਿਨੇ ਘੋੜਿਆਂ ਦਾ ਕੰਮ ਕਾਰ ਕਰਨਾ, ਦਿਨੇ ਖਰੀਦ ਕੇ ਲੈ ਕੇ ਆਉਣੇ, ਕਿਉਂਕਿ ਘੋੜਾ ਚੀਜ਼ ਇਹੋ ਜਿਹਾ ਤਾਂ ਰਾਤ ਨੂੰ ਵੀ ਧਿਆਨ ਰੱਖਣਾ ਪੈਂਦਾ ਹੈ ਜੀ। ਹਾਂਜੀ ਹਾਂਜੀ, ਉਹ ਧਿਆਨ ਰਾਤ ਨੂੰ ਵੀ ਆਪ ਰੱਖਦੇ ਰਹੇ ਹਾਂ, ਪਰ ਉਹ ਤਾਂ ਜੀ ਜਿਵੇਂ ਆਪਾਂ ਗੱਲ, ਤੁਸੀਂ ਇਹ ਮੈਨੂੰ ਸਵਾਲ ਕੀਤਾ ਵੀ ਜਿਹੜਾ ਮਾਲਕ ਵਾਸਤੇ, ਜੇ ਮਾਲਕੇ 'ਤੇ ਥੋੜ੍ਹਾ ਧਿਆਨ ਦੇਊਗਾ ਤਾਂ ਸੋਨੇ 'ਤੇ ਸੁਹਾਗਾ ਹੀ ਹੈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਗਾ ਜੀ। ਪਰ ਧਿਆਨ ਜ਼ਰੂਰ ਅਸੀਂ ਨਵੇਂ ਬੱਚਿਆਂ ਨੂੰ ਇਹੀ ਆਉਂਦੇ, ਹਾਲਾਂਕਿ ਸਾਡੇ ਤਾਂ ਸਾਰਾ ਫਾਰਮ ਬੱਚਿਆਂ ਨੇ ਸਾਂਭ ਲਿਆ, ਬੜੀ ਗੁਰੂ ਦੀ ਕਿਰਪਾ, ਨਵੀਂ ਪੀੜ੍ਹੀ ਯੰਗ ਪੀੜ੍ਹੀ ਆਊਗੀ ਤਾਂ ਸਾਰਾ ਕਾਰੋਬਾਰ ਫੇਰ ਹੀ ਚੱਲਦਾ ਜੀ। ਅਤੇ ਅਸੀਂ ਭਰਾਵਾਂ ਦੋਸਤਾਂ ਨੂੰ ਵੱਧ ਤੋਂ ਵੱਧ ਇਹੋ ਹੀ ਆਉਂਦੇ ਹਾਂ ਵੀ ਦਿਲ ਲਾ ਕੇ ਘੋੜਿਆਂ ਦਾ ਕਾਰੋਬਾਰ ਕਰੋ, ਕੋਈ ਘਾਟੇ ਵਾਲੀ ਗੱਲ ਨਹੀਂ, ਬੇਝਿਜਕ ਹੋ ਕੇ ਗੱਲ ਕੰਮ ਕਰੋ, ਬੜਾ ਇਹ 'ਚ ਪਰਮਾਤਮਾ ਦਿੰਦਾ, ਬਹੁਤ ਹੀ ਦਿੰਦਾ। ਬੇਬਲ ਸਟੱਡ ਫਾਰਮ 'ਚ ਜੇ ਮੈਂ ਘੋੜਾ ਜਾਂ ਘੋੜੀ ਲੈਣੀ ਹੋਏ, ਮੇਰੀ ਜੇਬ 'ਚ ਕਿੰਨੇ ਪੈਸੇ ਹੋਣੇ ਚਾਹੀਦੇ? ਨਹੀਂ ਜੀ, ਇਹ ਤੁਹਾਡਾ ਦਿਲ ਹੋਣਾ ਚਾਹੀਦਾ, ਪੈਸਿਆਂ ਦੀ ਇਹ 'ਚ ਕੋਈ ਗੱਲ ਨਹੀਂ। ਤਾਂ ਵੀ ਅੰਕਲ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਗੀ, ਇਹ ਤਾਂ ਦਿਲ ਆ ਤੁਹਾਡਾ। ਜਦੋਂ ਅਸੀਂ ਘੋੜਾ ਕਰਨਾ, ਆਹ ਵੀ ਤੁਸੀਂ ਸਵਾਲ ਕੀਤਾ ਇੱਕ, ਜਦੋਂ ਕਾਂਟਾ ਘੋੜਾ ਸੀ ਜਿਸ ਦਿਨ ਖਰੀਦਣ ਗਏ ਹਾਂ, ਅਸੀਂ 1 ਲੱਖ ਰੁਪਈਆ ਸਾਹਿਬ ਨਹੀਂ ਕੋਲੇ, ਸਾਡੇ ਕੋਲ ਹੈ ਨਹੀਂ ਸੀ, ਨਾ ਅਸੀਂ ਉਹਨਾਂ ਬੰਦਿਆਂ ਨੂੰ ਫੜਿਆ। ਅਬ ਦੇਖਤੇ ਹੈ ਅਕੇਲੇ ਮੈਂ ਖੜੇ ਹੋ ਕੇ ਕਿਆ ਕਰਤਾ ਹੈ, ਅਭੀ ਦੇਖਤੇ ਹੈ, ਇਸਕੋ ਬਿਲਕੁਲ ਹੀ ਖੋਲ ਦੇਂਗੇ ਓਪਨਲੀ। ਵਾਹ, ਕਾਲਾ ਕਾਂਟਾ ਮਸਤੀ ਕਰ। ਇਹ ਅੰਕਲ ਜੀ ਤੁਹਾਡੇ ਗੁਜਰਾਤ ਤੋਂ ਆਏ ਆ? ਹਾਂਜੀ, ਇਹ ਮਸਾਣੇ ਤੋਂ ਆ ਜੀ, ਗੁਜਰਾਤ ਤੋਂ ਆਏ ਆ, ਘੋੜੀਆਂ ਲੈ ਕੇ ਕਵਰਿੰਗ ਕਰਾਉਣ ਵਾਸਤੇ ਆਉਂਦੇ ਆ ਜੀ ਸੱਜਣ ਬੇਲੀ। ਤੇ ਅੰਕਲ ਜੀ ਇੱਥੇ ਹੀ ਮਤਲਬ ਤੁਹਾਡੇ ਕੋਲ 2-3 ਮਹੀਨੇ ਰਹਿ? ਹਾਂਜੀ ਹਾਂਜੀ, ਨਹੀਂ ਜੀ ਹੁਣ 5-7 ਦਿਨ ਜਿੰਨਾ ਚਿਰ ਘੋੜੀਆਂ ਕਵਰਿੰਗ ਕਰਾਉਣੀਆਂ, ਡਾਕਟਰ ਸਾਹਿਬ ਆਉਂਦੇ ਆ, ਡਾਕਟਰ ਸੁਖਦੇਵ ਸਿੰਘ, ਉਹ ਸਮਾਂ ਦਿੰਦੇ ਆ ਸਮੇਂ ਮੁਤਾਬਕ, ਫਿਰ ਘੋੜਾ ਛੱਡ ਕੇ ਜੀ ਕਵਰਿੰਗ ਕਰਾ ਕੇ ਲੈ ਜਾਂਦੇ ਆ ਜੀ, ਹਫ਼ਤਾ ਹਫ਼ਤਾ ਲੱਗ ਜਾਂਦਾ ਜੀ ਇਹਨਾਂ ਨੂੰ ਤਕਰੀਬਨ। ਤੇ ਵੈਸੇ ਭਈਆ ਗੁਜਰਾਤ ਤੋਂ ਤੁਸੀਂ ਇੱਥੇ ਤੱਕ ਆਏ ਹੋ, ਕੁਛ ਦੇਖਾ ਵੀ ਹੋਗਾ ਆਪਣੇ, ਮਤਲਬ ਕੁਛ ਨਾਮ ਤੋਂ ਸੁਣਾ ਹੀ, ਵੈਸੇ ਅੰਕਲ ਦਾ ਨਾਮ ਤਾਂ ਪੂਰਾ ਇੰਡੀਆ ਜਾਣਦਾ ਹੈ, ਤੋ ਕਿਸ ਘੋੜੇ ਸੇ ਆਪ ਕਰਵਾਉਣੇ ਆਏ ਹੋ ਕਵਰਿੰਗ? ਕਾਲਾ ਕਾਂਟਾ ਸੇ। ਕਾਲਾ ਕਾਂਟਾ ਸੇ ਵੀ ਆ ਅੰਕਲ, ਵੈਸੇ ਕਾਲਾ ਕਾਂਟਾ ਤੇ ਮਤਲਬ ਇਸ ਲਈ ਇੰਡਸਟਰੀ ਦਾ ਤੁਸੀਂ ਕੀ ਕਹਿ ਸਕਦੇ ਹੋ, ਇੱਕ ਬੜਾ ਵੱਡਾ ਨਾਂ ਹੋ ਗਿਆ ਜੀ ਜੀ ਜੀ, ਮਤਲਬ ਤੁਸੀਂ ਪੂਰੇ ਇੰਡੀਆ 'ਚ ਤੇ ਤੁਹਾਡੇ ਕੋਲ ਸਾਰੇ ਹੀ ਪਹੁੰਚਦੇ ਹੋਣੇ ਆ ਜਿੰਨੇ ਵੀ ਹੈਗੇ? ਹਾਂਜੀ ਆਉਂਦੇ ਹੀ ਆ ਜੀ ਸਾਰੇ, ਸੱਜਣ ਬੇਲੀ ਘੋੜੇ ਸਾਰੇ ਹੀ ਚੰਗੇ ਆ ਜੀ, ਕੋਈ ਐਸੀ ਗੱਲ ਨਹੀਂ ਆ, ਘੋੜੇ ਸਾਰੇ ਹੀ ਜਿੰਨੇ ਹੁਣ ਆਪਣੇ ਪੰਜਾਬ 'ਚ ਬਹੁਤ ਚੰਗੇ ਚੰਗੇ ਘੋੜੇ ਆ, ਇਸੇ ਕਰਕੇ ਅੱਗੇ ਅਸੀਂ ਰਾਜਸਥਾਨ ਗੁਜਰਾਤ ਨੂੰ ਘੋੜੀਆਂ ਲੈ ਕੇ ਜਾਂਦਾ ਹੁੰਦਾ ਸੀ, ਹੁਣ ਉਲਟਾ ਕੰਮ ਹੋਇਆ, ਹੁਣ ਰਾਜਸਥਾਨੀ ਗੁਜਰਾਤੀ ਸਾਡੇ ਕੋਲੇ ਆਉਂਦੇ ਆ। ਚਲੋ ਵੀ ਪਿਆਰ ਵਧਾਉਣ ਵਾਲਾ ਕੰਮ ਆ ਜੀ, ਬਹੁਤ ਪਿਆਰ ਵਾਲੀ ਗੱਲ ਹੈ, ਕਹਿੰਦੇ ਘੋੜੇ ਵਾਲੇ ਤੁਹਾਡਾ ਸਰਕਲ ਵੱਡਾ ਕਰਦੇ ਆ, ਤੇ ਵੈਸੇ ਵੀ ਸਰਕਲ ਵੱਡਾ ਹੀ ਦੇਖ ਰਿਹਾ ਤੁਹਾਡਾ। ਪਹਿਲੇ ਤੇ ਅੰਕਲ ਜੀ ਤੁਹਾਡਾ ਧੰਨਵਾਦ, ਜਿਹੜਾ ਤੁਸੀਂ ਸਾਡੇ ਚੈਨਲ ਨੂੰ ਥੋੜਾ ਜਿਹਾ ਆਪਣੀਆਂ ਦਿਲ ਦੀਆਂ ਗੱਲਾਂ ਦੱਸੀਆਂ। ਨਹੀਂ, ਬਹੁਤ ਬਹੁਤ ਅੰਕਲ ਜੀ, ਇੱਕ ਲਾਸਟ ਕੁਐਸਚਨ ਅਸੀਂ ਲੈਨੇ ਆ, ਪੰਜਾਬ ਦੇ ਵਿੱਚ ਅੱਜ ਦੀ ਡੇਟ 'ਚ ਸਭ ਤੋਂ ਜ਼ਿਆਦਾ ਵਪਾਰ ਕਹਿ ਲਈਏ, ਘੋੜਿਆਂ ਦੇ ਸ਼ੋਅ ਕਹਿ ਲਈਏ, ਲੋਕਾਂ 'ਚ ਮਤਲਬ ਇੱਕ ਸ਼ੌਂਕ ਕਹਿ ਲਈਏ, ਸਭ ਤੋਂ ਜ਼ਿਆਦਾ ਪੰਜਾਬ 'ਚ ਵਧਣ ਡਿਆ ਜੀ ਜੀ ਜੀ, ਇਹਦੇ 'ਚ ਚਲੋ ਤੁਹਾਡਾ ਵੀ ਬੜਾ ਵੱਡਾ ਯੋਗਦਾਨ ਹੈ। ਹੋਰ ਕਿਹੜੇ ਕਿਹੜੇ ਹਸਤੀ ਹੈ ਜਿਹਦਾ ਬੜਾ ਤਗੜਾ ਯੋਗਦਾਨ ਹੈ ਪੰਜਾਬ? ਬਿਲਕੁਲ ਜੀ, ਬਿਲਕੁਲ ਬਿਲਕੁਲ, ਵੇਖੋ ਜੀ ਜਿਹੜੀ ਇਹ
ਆਪਾਂ ਅੱਜ ਨਮਾਰਵਾੜੀ ਨਸਲ ਦੇ ਵਿੱਚ ਖੜ੍ਹੇ ਹਾਂ, ਪੰਜਾਬ 'ਚ ਅਸੀਂ ਵੀ ਨਹੀਂ ਜਾਣਦੇ, ਹਾਲਾਂਕਿ ਅਸੀਂ ਪੁਰਾਣੇ ਬਹੁਤ ਜ਼ਿਆਦਾ ਬਾਪੂ ਜੀ ਹੋਣਾ ਤੋਂ ਲੈ ਕੇ ਘੋੜੇ ਰੱਖਦੇ ਆਏ ਹਾਂ, ਸਾਨੂੰ ਵੀ ਨਹੀਂ ਸੀ ਪਤਾ। ਇਹ 'ਚ ਬਾਦਲ ਸਾਹਿਬ ਦਾ, ਸੁਖਬੀਰ ਸਿੰਘ ਬਾਦਲ ਵੱਡੇ ਬਾਦਲ ਸਾਹਿਬ ਦਾ ਇਹ ਜਿਹੜਾ ਯੋਗਦਾਨ ਹੈ, ਇਹ ਬਾਦਲ ਸਾਹਿਬ ਹੋਣਿਆਂ ਦਾ ਹੈ। ਮਤਲਬ ਜਿਉਂ ਇਹ ਕੰਪੀਟੀਸ਼ਨ ਹੋਣ ਲੱਗੇ, ਹਾਲਾਂਕਿ ਘੋੜਿਆਂ ਦਾ ਕੀ, ਗਾਵਾਂ ਮੱਝਾਂ ਦਾ ਲੈ ਲਓ, ਪਸ਼ੂਆਂ ਦਾ ਲੈ ਲਓ, ਸਾਰਿਆਂ ਦਾ ਇੰਨੇ ਇੰਨੇ ਨਾਮ, ਇੰਨੇ ਇੰਨੇ ਕੰਪੀਟੀਸ਼ਨ ਲੜੇ ਘੋੜਿਆਂ ਨੇ, ਅਤੇ ਸਭ ਨੂੰ ਸਾਨੂੰ ਪਤਾ ਲੱਗਿਆ ਵੀ ਮਾਰਵਾੜੀ ਇਹ ਨਸਲ ਆ, ਇਹ ਇੰਨੀ ਮਹਿੰਗੀ ਨਸਲ ਹੈ। ਉਦੋਂ ਦੇ ਰੇਟ ਬਣੇ ਹੋਏ ਆ, ਹਾਲਾਂਕਿ ਉਸ ਤੋਂ ਬਾਅਦ ਤਾਂ ਹੋਰ ਸਰਕਾਰ ਤੋਂ ਕਿਸੇ ਤੋਂ ਨਹੀਂ ਇੰਨਾ ਉਪਰਾਲਾ ਹੋਇਆ ਹੀ ਨਹੀਂਗਾ। ਇਹ ਤਾਂ ਬਾਦਲ ਸਾਹਿਬ ਨੇ ਮੁਕਤਸਰ ਮੇਲੇ ਲਗਾਤਾਰ 5 ਮੇਲੇ 4 ਮੇਲੇ ਕਰਵਾਏ, ਇੱਥੇ ਚੰਗੇ ਚੰਗੇ ਰੇਟ ਦਿੱਤੇ, ਲੱਖ ਲੱਖ ਰੁਪਈਆ ਘੋੜਿਆਂ ਦਾ ਨਾਮ ਰੱਖਿਆ, ਅਤੇ ਉਸ ਦੇ ਨਾਲ ਜੀ ਬਹੁਤ ਜ਼ਿਆਦਾ ਇਹ ਜਿਹੜਾ ਹੋਇਆ, ਮਤਲਬ ਅਸਰ ਪਿਆ ਚੰਗਾ, ਬਹੁਤ ਹੀ ਅਸਰ, ਵਧੀਆ ਅਸਰ ਪਿਆ ਜੀ, ਬਹੁਤ ਜ਼ਿਆਦਾ ਇੱਕ ਨੰਬਰ ਅਸਰ ਪਿਆ ਜੀ। ਉਦੋਂ ਦੇ ਹੀ ਰੱਖਣ ਲੱਗੇ ਹਾਂ, ਉਦੋਂ ਦੇ ਰੇਟ ਬਣਿਆ ਜੀ। ਅੱਗੇ ਰਾਜਸਥਾਨ 'ਚ ਹੀ ਇਹ ਮਾਰਵਾੜੀ ਜਿਹੜਾ ਉੱਧਰ ਹੀ ਖਤਮ ਹੋਈ ਜਾਂਦਾ ਸੀ, ਉੱਧਰ ਖਰੀਦੀ ਜਾਂਦੇ ਸੀਗੇ, ਪੰਜਾਬ 'ਚ ਤਾਂ ਉਸੇ ਦਿਨ ਤੋਂ ਹੀ ਆਇਆ ਜੀ ਇਹ। ਚਲੋ ਅੰਕਲ ਜੀ, ਇਹਦੇ ਨਾਲ ਹੀ ਅਸੀਂ ਇੱਕ ਬੜਾ ਵਧੀਆ, ਤੁਸੀਂ 10-12 ਮਿੰਟ ਸਾਡੇ ਦਿੱਤੇ ਆ, ਵੀ ਬਹੁਤ ਵੱਡੀ ਗੱਲ ਆ। ਤੁਸੀਂ ਅੱਜ ਕੱਲ੍ਹ ਕੈਮਰੇ 'ਤੇ ਵੀ ਘੱਟ ਆਉਂਦੇ ਹੋ, ਹਾਂਜੀ ਹਾਂਜੀ, ਉਹਦਾ ਕੋਈ ਰੀਜ਼ਨ ਹੈਗਾ ਅੰਕਲ ਜੀ? ਤੁਸੀਂ ਅੱਜ ਕੱਲ੍ਹ ਕੈਮਰੇ 'ਤੇ ਘੱਟ ਆਉਂਦੇ ਹੋ, ਇਹਦਾ ਕੋਈ ਰੀਜ਼ਨ ਹੈਗਾ? ਰੀਜ਼ਨ ਇਹ ਹੋ ਰਹੀ ਆ ਜੀ, ਹੁਣ ਬੱਚੇ ਬੇਟਿਆਂ ਦਾ ਥੋੜ੍ਹਾ ਜਿਹਾ ਹੈਗਾ ਜੀ, ਉਹ ਆਖੀਦਾ ਵੀ ਚਲੋ ਕੋਈ, ਪਰਵਿੰਦਰ ਹੈ ਜੀ ਬੇਟਾ, ਭਤੀਜਾ ਹੈ ਜੀ ਵੱਡੇ ਬਾਈ ਦਾ ਬੇਟਾ, ਕਰਨਾ ਹੈ ਜੀ। ਹੁਣ ਇਹ ਥੋੜ੍ਹਾ ਬੱਚੇ ਬੇਟੇ ਘੋੜਿਆਂ ਦਾ ਕਾਰੋਬਾਰ ਕਰਦੇ ਆ ਜੀ, ਫਿਰ ਉਹ ਜੁੜੇ ਹੋਏ ਆ ਜੀ ਇੱਕ ਤਰ੍ਹਾਂ ਨਾਲ ਜੀ ਇਹ ਜੀ। ਥੈਂਕ ਯੂ ਅੰਕਲ ਜੀ। ਹਾਂਜੀ, ਇੱਕੋ ਮੈਂ ਲਫ਼ਜ਼ ਹੋਰ ਕਹਿਣਾ ਚਾਹੁੰਦਾ, ਇਹ ਜਿਹੜੀ ਮਾਰਵਾੜੀ ਘੋੜਿਆਂ ਦੀ ਬਰੀਡ ਆ ਅੱਜ ਪੰਜਾਬ 'ਚ, ਇਹ ਬਾਦਲ ਸਾਹਿਬ ਹੋਣਿਆਂ ਦੀ ਦੇਣ ਆ ਜੀ। ਹੋਰ ਕਿਸੇ ਨੇ ਜ਼ੋਰ ਨਹੀਂ ਇਸ 'ਤੇ ਲਾਇਆ, ਕੋਈ ਕੰਮ ਨਹੀਂ, ਕਾਮਯਾਬ ਨਹੀਂ ਕਰ ਸਕਿਆ ਗਾ ਜੀ, ਇਹ ਬਾਦਲ ਸਾਹਿਬ ਨੇ। ਹਾਂਜੀ, ਇਹ ਬਾਦਲ ਸਾਹਿਬ ਨੇ ਚੰਦ ਲਾਏ ਆ ਜੀ, ਜਿਹੜੇ ਇਹਨਾਂ ਨੂੰ ਲਾਏ ਆ ਜੀ। ਚਲੋ, ਬੜੀ ਵੱਡੀ ਗੱਲ ਹੈ ਜੀ, ਤੁਹਾਡੇ ਮੂੰਹੋਂ ਤਾਰੀਫ਼। ਬਹੁਤ ਧੰਨਵਾਦ ਹੈ ਜੀ, ਤੁਹਾਡਾ। ਥੈਂਕ ਯੂ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਸਮਾਂ ਕੱਢਿਆ ਜੀ, ਸ਼ੁਕਰੀਆ ਜੀ।